ਸਮੁੰਦਰ ਦੇ ਕੰਢੇ ਲੋਡਿੰਗ ਚੱਲ ਰਹੀ ਹੈ ਜੀ। ਰਾਣਾ ਸਾਹਿਬ ਹੁਣੀ ਸੁੱਤੇ ਪਏ ਆ ਨਜ਼ਾਰਿਆਂ ਨਾਲ। ਆ ਜੋਤ ਦੀ ਬੋਗੀ ਇੱਥੇ ਕੱਟੀ ਹੋਈ ਆ। ਮੈਂ ਪਹਿਲਾਂ ਇੱਥੇ ਕੱਟੀ, ਇੱਥੇ ਜਗ੍ਹਾ ਸਹੀ ਨਹੀਂ ਮੈਂ ਪਰੇ ਲੈ ਗਿਆ। ਹੁਣ ਮੈਂ ਠੇਲਾ ਪਾ ਕੇ ਤੇ ਇਹਨੂੰ ਲੈ ਕੇ ਜਾਣਾ। जगह पूरी पूरी जी हुआ यार। चलो करना पड़ेगा कुछ ना कुछ तो ठाकुर। ट्राला कट्टिया ते शरीर भाफां छड्डदा। लॉक लग गया, हुण लीडां ला दी। लगता यार निकल जू ट्राला इथों ट्राला निकलू कि नहीं निकलू श्योर नहीं है मैं। लोड कटता ठेला थले करता ना लोड कराने तो रह गया अपना। ते आ सकदीप भाजी का कट्टिया कंटेनर तो अपने सही हुआ। दूजा ट्राला लोड कराने जा रहे हैं। एक हो गया तो आप लोड करा के कटता। शाम जो टाइम हो गया हूँ। मैनूं लगता कस्टम तो नहीं अज क्लीयर होंदा, कस्टम तो कल तो पै गई गल। सरदीप उस्ताद अपना निकल रहा लोड करा के। आ कंपनी अज जितों लोडिंग चल रही है। गड्डी लोड कराउंदे कराउंदे सानू हो गया हनेरा ते चलो रात तो सानू रोज़ ही पैंदी है, कदे पोर्ट से कदे किते। और हुण आपां जा रहे हैं अपने जिथे पहला ट्राला कट्टिया होया लोड करा के उहदे वल नूं हौली हौली। आ जोत ने अपना कट्टिया ट्राला। लो जी असीं आ गए फिर तो अमरिया फेस फेस 1 सॉरी मैं रोटियां थोड़ियां ज़्यादा खा लियां भुल गया हूँ। राणा साहब जोत रंधावा संदीप मेरा ही चले अपनी गड्डियां वाल नूं। 2 गेट पास हो गए। खर्चा पै गया ट्रिप ते 20 तरह होर। चल कोई नहीं आ शिप खरीद लीए। मैं कहना सकदी वीरे आपां शिप खरीद लीए। ਇਹਦੇ ਵਿੱਚ ਕੀ ਲੱਦਿਆ ਕਰਾਂਗੇ ਆਪਾਂ ਹੈਂ ਵੇਚੀਏ ਸ਼ਿਪ ਹਾਂ। ਆ ਖੜੀਆਂ ਗੱਡੀਆਂ ਹੈ
100 ਕਰੋੜ ਦਾ ਨਹੀਂ, ਇੰਨਾ ਮਹਿੰਗਾ ਤਾਂ ਨਹੀਂ ਹੁੰਦਾ। ਜੋ ਤੇਰਾ ਅੰਦਾਜ਼ਾ ਕੀ ਹੈ ਨਾ, ਕਿੰਨਾ ਕੁ ਹੋਊਗਾ? ਉਹਦੇ ਵਾਲਾ ਕੰਮ ਕਹਿੰਦਾ ਮੋਦੀ ਨੂੰ ਸਾਲੇ ਨੂੰ ਗਾਲ ਨਹੀਂ ਕੱਢਣੀ, ਨਾਲੇ ਬਾਬਾ ਗੱਡੀ ਵੀ ਜਾਵੇ। ਕਿਆ ਬਾਤ ਆ ਵੀ, ਕਿੰਨਾ ਘੈਂਟ ਬਣਾਇਆ ਇਹਦੇ ਨਾਲ ਹਨਾ, ਬੂਟਿਆਂ ਜਿਹਾ ਨਾ। ਰਾਤ ਚਲੇ ਗਏ ਸੀ ਆਪਾਂ ਘਰੇ, ਰੋਟੀ ਪਾਣੀ ਖਾ ਵੀ ਗਏ, ਹੁਣ ਫੇਰ ਆ ਗਏ ਆ ਤੇ ਗੱਡੀਆਂ ਤੋਰੀਆਂ ਨੇ, ਹੁਣ ਕਸਟਮ 'ਚ ਲੈ ਕੇ ਜਾਂਦੇ ਆ। ਦੇਖਦੇ ਆ ਕਸਟਮ ਕਲੀਅਰ ਹੁੰਦਾ ਤੇ ਅੱਗੇ ਦੀ ਸਟੋਰੀ ਕੀ ਬਣਦੀ ਆ। ਕਸਟਮ ਸਾਡਾ ਹੋ ਗਿਆ ਕਲੀਅਰ ਤੇ ਹੁਣ ਅਸੀਂ ਜਾ ਰਹੇ ਹਾਂ ਘਰ ਨੂੰ। ਇੱਥੋਂ ਹੈਵੀ ਵਹੀਕਲ ਐਂਟਰੈਂਸ ਕਰਨ ਲੱਗੇ ਨੇ ਹਮਰੀਆ ਆਹ ਰਾਉਂਡ ਬੋਟ ਇਹਨਾਂ ਨੇ ਤਾਂ ਹੀ ਬਣਾਇਆ, ਨਵਾਂ ਹੀ ਬਣਾਇਆ ਹੁਣ ਇਹਨਾਂ ਨੇ। ਇੱਥੋਂ ਵੀ ਐਂਟਰੀ ਹੋਇਆ ਕਰੂਗੀ ਹਮਰੀਆ 2 ਦੇ ਵਿੱਚ। ਵਧੀਆ ਗੱਲ ਹੈ ਯਾਰ, ਉਧਰ ਰਸ਼ ਘਟੂਗਾ। ਉਹਦਾ ਆਪਣਾ ਰੁਕਿਆ ਸੀਗਾ ਤੇ ਮੈਂ ਵੀ ਫਿਰ ਗੱਡੀ ਰੋਕ ਲਈ, ਪੁੱਛਿਆ ਉਹਨੂੰ, ਇਸ਼ਾਰਾ ਮਾਰ ਕੇ ਹਾਰਨ ਮਾਰਿਆ, ਲਾਈਟਾਂ ਲੂਟਾਂ ਮਾਰੀਆਂ, ਉਹ ਕਹਿੰਦਾ ਲਾ ਲਾ ਸਾਈਡ ਤੇ ਮਾੜਾ ਜਿਹਾ ਦੇਖੀ। ਠਾਹ ਹੋ ਗਈ, ਲੱਛਣ ਦੇਖ ਲੋ, ਲੱਛਣ ਇਹਨਾਂ ਦੇ ਠਾਹ ਕਰਕੇ ਹੁਣ ਭੰਗੜਾ ਪਈ ਜਾਂਦਾ। ਆਪਾਂ ਆਪਣੀ ਗੱਡੀ ਖੜਾਤੀ ਆ ਜੀ ਤੇ ਲੈਟਸ ਸੀ, ਮੈਂ ਚੈੱਕ ਕਰ ਲੈਣਾ ਸ਼ਾਇਦ ਹੋਵੇ। ਲੋ ਜੀ, ਆਹ ਕੰਮ ਜ਼ਰੂਰੀ ਸੀ, ਇਹ ਆਪਾਂ ਕਰਤਾ। ਆਉਣ ਵਾਲੀ ਟ੍ਰੈਫਿਕ ਨੂੰ ਦੂਰੋਂ ਪਤਾ ਲੱਗ ਜੂ, ਜੋ ਹੁਣ ਦੇਖੀਏ। ਅੱਜ ਅਸੀਂ ਹੱਥਾਂ ਵਾਲੀ ਗਨ ਨਾਲ ਟਾਇਰ ਚੇਂਜ ਕਰਾਂਗੇ, ਜਿਹਦੇ ਵਿੱਚ ਕਿ ਜ਼ੋਰ ਵਰਖਿਆ ਜਾਣਾ। ਮੂਰਲੀ ਜੋੜੀ ਦਾ ਅੰਦਰਲਾ ਟਾਇਰ ਬਹਿ ਗਿਆ ਨਹੀਂ, ਪਾੜ ਗਿਆ, ਠਾਹ ਹੋ ਗਈ। ਦੇਖਣ ਨੂੰ ਤਾਂ ਸਹੀ ਆ ਲੱਗਦਾ ਟਾਇਰ। ਤੇ ਹੁਣ ਰਾੜ ਚਾਹੀਦੀ ਚੈੱਕ ਮਾਰਨ ਲਈ, ਜੇ ਰਾੜ ਨਾਲ ਲੱਭੀ ਤੇ ਟਾਇਰ ਚੜਾਉਣ ਨੂੰ ਰਾੜ, ਟਾਇਰ ਚੜਾਉਣ ਨੂੰ ਚਲੋ ਇੱਕ ਕੈਬਨ ਵਾਲੀ ਰਾੜ ਲੱਗ ਜੂਗੀ। ਜੈਕ ਉਹਦੇ ਨਾਲ ਵੱਜੂਗਾ ਨਹੀਂ, ਇਹਦੇ ਨਾਲ ਕੈਬਨ ਵਾਲੀ ਨਾਲ ਜੈਕ ਉਹਦੇ ਨਾਲ ਵੱਜਣਾ ਨਹੀਂ ਯਾਰ, ਮੋਟੀ ਆ ਰਾੜ। ਮੋਟੀ ਤੇਰੀ ਨਾਲ ਤੇਰੀ ਗੱਡੀ 'ਚ ਰਾੜ ਸੀਗੀ, ਹੈ ਨਹੀਂ ਇਹ? ਹੈ ਹੀ ਨਹੀਂ ਯਾਰ, ਰਾੜ ਹੈ ਹੀ ਨਹੀਂ, ਰਾੜ ਹੁੰਦੀ ਤੇ ਕੰਮ ਬਣ ਗਿਆ। ਦੇਖੋ ਤਾਂ ਰਾੜ ਯਾਰ, ਰਾਣਾ ਮੂਰੇ ਲੰਘ ਗਿਆ। ਆਹ ਦੇਖ ਲਈ ਟੂਲ, ਆ ਤਰਪਾਲ ਆ ਇਹ 'ਚ। ਰਾਣਾ ਅੱਗੇ ਲੰਘ ਗਿਆ, ਰਾਣੇ ਕੋ ਰਾੜ ਸੀ। ਲਾ ਲਾ ਯੂ ਟਰਨ ਨਾ ਉਹਨੇ ਮਾਰ ਲੈਣਾ। ਮੇਰਾ ਦੋ ਚੀਜ਼ਾਂ ਚੱਕਣ ਲੱਗਿਆ ਸੀ, ਇੱਕ ਚੈੱਕ ਕਰਾੜ ਪਈ ਸੀ, ਮੈਂ ਕਿਹਾ ਯਾਰ ਤੰਗ ਨਾ ਹੋਈ, ਇੱਕ ਚੀਜ਼ ਮੈਂ ਚੱਕ ਲੈਣਾ। ਦਿਲ ਇਹਦਾ ਬੜਾ ਹੀ ਆ, ਕਹਿੰਦਾ ਚੈੱਕ ਚੱਕ ਲਿਆ। ਦੱਸਾਂ ਨਹੀਂ ਹੈਗੇ ਆ ਦੇਖੋ ਲੱਤ ਆਏ ਹੋਏ,
ਪਾਕਿਸਤਾਨ ਕੋਈ ਜੱਕਲਾ ਮੈਂ ਨਾਲ ਕੋ ਮੈਂ ਚੈੱਕ ਕਰ ਲਾ ਦਿੰਦਾ। ਉਹ ਗੁਟਕਾ ਨਹੀਂ ਹੈ ਕੋਈ? ਕੋਈ ਦੂਰ ਮਾਰ ਬਾਅਦ ਚ ਗੁਟਕਾ ਹੈ ਨਹੀਂ? ਥੱਲੇ ਰੱਖ ਕੇ ਦੇਖ ਤਾਂ ਲੱਗਦਾ ਕਿ ਨਹੀਂ। ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ। ਚੱਲ ਚੱਲ ਜੈਕ ਲੱਗ ਗਿਆ ਆਪਣਾ ਤੇ ਦੇਖਦੇ ਆ ਬਾਹਰ ਬੰਦੇ ਨੇ ਕਿੰਨੀ ਕਾਰਜ ਕੁਸ਼ਲਤਾ ਦਿਖਾਈ ਆ। ਕਿੰਨਾ ਖੋਲ ਚੁੱਕਿਆ ਬੰਦਾ। ਬਾਅਦ ਵਿੱਚ ਮਾੜਾ ਮਾੜਾ ਵਾਜ ਲਾਵਾਂਗੇ। 5 ਖੋਲ ਤੇ ਤੁਸੀਂ 5 ਮੈਂ ਖੋਲ ਦਿੰਦਾ। ਇਹਨੂੰ ਸਾਹ ਲੈਣਾ ਹਜੇ ਨਹੀਂ ਸਾਹ ਵਾਲਾ ਕੋਈ ਚੱਕਰ ਨਹੀਂ। ਆਏ ਕਰੋ ਤੁਸੀਂ ਰੈਸਟ ਲਓ 2-3 ਤਾਂ ਮੈਂ ਖੋਲਾਂ ਹਜੇ। ਆਹ ਦੇਖ ਕੀ ਬਣਿਆ ਪਟਿਆਂ ਦਾ ਹੈ। ਇੱਥੋਂ ਮੂਰੇ ਨੂੰ ਝੁਕੇ ਨਹੀਂ ਲੱਗਦੇ ਹੈ। ਆਹ ਇੱਥੋਂ ਯਾਰ ਵੇਟ ਬਹੁਤ ਸੱਚੀ ਉੱਤੇ। ਨਹੀਂ ਕਹਿੰਦਾ ਕਹਿੰਦਾ 80 ਰੁਪਏ ਲੈਣੇ ਟਾਇਰ ਚੇਂਜ ਕਰਨ ਦੇ। ਆਹੋ ਮੈਂ ਜੋਤ ਨੂੰ ਕਿਹਾ ਮੈਂ ਕਿਹਾ ਪੁੱਛਣ ਨੂੰ ਕਿੰਨੇ ਪੈਸੇ ਲੈਣੇ। ਜੇ 50 ਰੁਪਏ ਦੇ ਮੰਨਦਾ ਤਾਂ ਭੇਜ ਦੇ। ਅੱਛਾ ਉੱਥੇ ਪਰਚੀ ਤਾਂ ਪਰਚੀ ਦੇ ਠੀਕ ਆ। ਕਹਿੰਦਾ 80 ਲੈਣੇ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਆ ਅਸੀਂ ਆਪੇ ਕਰ ਲਾਂਗੇ। ਕਹਿੰਦਾ ਰੋਣਾ ਟਾਇਰ ਮੈਂ ਆਪੇ ਜਾਣਾ ਤਾਂ ਟਾਇਰ ਬਦਲੇ ਠੰਡਾ 2 ਵੀ ਲੰਗਾ। ਚੜ ਨੜ ਤੇ ਟੱਕਰ ਦੇ ਤੇ ਜਾ ਟੱਕਰ ਤੇ ਨਹੀਂ ਚੜਿਆ। ਆ ਬੜੀ ਚੱਕ ਮੈਂ ਇੱਕ ਮਿੰਟ ਕਰ ਨਾ ਡੋਲ ਇਹ ਦੁਬਈ ਘੈਂਟ ਆ। ਇੱਦਾਂ ਨਹੀਂ ਵੀ ਚੱਕਰ ਖਰਾਕ ਖਰੂ ਪੂਰੀ ਮਿਲੇ ਨਾ ਇਹ ਜ਼ੋਰ ਲਾਉਣ ਦਾ ਨਹੀਂ ਕੋਈ ਚੱਕਰ ਜੀ। ਅੱਜ ਕੁਦਰਤੀ ਸਾਡੇ ਦੋਹਾਂ ਕੋਲ ਪਾਣੀ ਵੀ ਇੰਨਾ ਗਿਆ। ਉਸਤਾਦ ਆਹੀ ਆ ਵੰਡ ਕੇ ਛਕ ਲਓ।
ਘੁੱਟ ਭਰ ਕੇ ਪੀਆ ਕਰੋ, ਡਾਕਟਰ ਸਾਹਿਬ ਕਹਿੰਦੇ ਨਾ। ਇੱਕ ਘੁੱਟ ਭਰ ਲਈ, ਉਹਨੂੰ ਮੂੰਹ ਚ ਘਮਾਈ ਗਏ, ਫੇਰ ਪੀਣਾ। ਡਾਕਟਰਾਂ ਦੀ ਕਿਹਨੇ ਸੁਣਨੀ। ਅੱਕਿਆ ਫਿਰਦਾ। ਆ ਪਿਆ, ਹੋਰ ਪੀ ਲਿਓ, ਮੈਂ ਇੰਨਾ ਨਹੀਂ ਪੀਣਾ। ਡਾਕਟਰ ਕਹਿੰਦਾ ਏਦਾਂ ਪੈਰਾਂ ਭਰ ਬੈਠ ਕੇ ਏਦਾਂ ਇੱਕ ਘੁੱਟ ਭਰਨੀ, ਦੇਖੀ ਆ ਦੇ। ਆਰਾਮ ਨਾਲ ਪੀਣਾ ਪਾਣੀ। ਡਾਕਟਰ ਨੂੰ ਟਾਇਰ ਚਾੜਨ ਲਾਇਆ ਹੋਵੇ, ਡਾਕਟਰ ਚਾੜਦਾ ਹੋਵੇ ਟਾਇਰ ਤੇ ਨਟ ਕੱਸਦਾ ਹੋਵੇ, ਤੇ ਡਾਕਟਰ ਨੂੰ ਲੱਗੇ ਪਿਆਸ, ਦੇਖੀ ਡਾਕਟਰ ਤਾਂ ਘੜਾਚ ਕਰਕੇ ਪਾਣੀ ਦੀ ਬੋਤਲ ਅੰਦਰ ਛੱਡਦਾ। ਆਇਆ ਚੱਕਰ। ਤੁਸੀਂ ਜਾਣੀ ਡਾਕਟਰ ਦੀ ਸਲਾਹ ਮੰਨਣੀ ਨਹੀਂ। ਬਿਲਕੁਲ। ਸੜਕ ਦਾ ਦੇਖੋ ਕੀ ਬਣਾਇਆ, ਜਿੱਥੇ ਸਾਈਕਲ ਸੜਕੇ ਬਹਿ ਗਈ। ਲੋ ਜੀ, ਕੰਮ ਆਪਣਾ ਨਿਬੜ ਗਿਆ, ਟਾਇਰ ਲੱਗ ਗਿਆ, ਪਾਰਕ ਨਟ ਸਹੀ ਕਾਸ ਹੋਇਆ, ਬਾਕੀ ਨਟ ਫਰੀ ਆ। ਹੁਣ ਮੈਂ ਉਹਦੇ ਪਿੱਛੇ ਤੁਰੂੰਗਾ ਤੇ ਜੇ ਕੋਈ ਗੜਬੜ ਲੱਗੀ ਫਿਰ ਆਪਾਂ ਉਹਨੂੰ ਰੋਕਾਂਗੇ। ट्रायंगल ਦਾ थैंक यू, ਇਹਨੂੰ ਆਪਾਂ ਚੱਕ ਲਈਏ। सूर्यास्त होने वाला है। ਇੱਧਰ ਦੀ ਉਹ ਚੱਲਦੇ ਆ ਭਰਾਵਾ, ਗੱਡੀਆਂ ਤੇਜ਼ ਆਉਂਦੀਆਂ। ਉਹ ਚਲਿਆ ਗਿਆ ਬੰਦਾ, ਬਾਹਾਂ ਵੀ ਪੂਰਾ ਕਾਲਾ ਹੋ ਗਿਆ ਸਾਰਾ ਕੁਝ। ਧੋਈਏ, ਧੋ ਕੇ ਫੇਰ ਤੁਰਦੇ ਆ। ਲੋ ਜੀ, ਆਪਾਂ ਪਹੁੰਚ ਗਏ ਪਰਚੀ ਤੇ ਮੇਲਾ ਲੱਗਿਆ। ਦੇਖੋ ਚੰਗਾ ਰਸ਼ ਪਿਆ। 1 2 3 4 5 ਲਾਈਨਾਂ, 5 ਲਾਈਨਾਂ ਪਿੱਛੇ ਤੱਕ ਫੁੱਲ ਆ ਕੰਮ। ਪਰਚੀ ਤੋਂ ਨਿਕਲ ਕੇ ਆਪਾਂ ਜਾ ਰਹੇ ਹਾਂ ਹੁਣ ਸ਼ਾਰਜੇ ਵੱਲ ਨੂੰ। ਟਾਈਮ ਆਪਣਾ ਹਲੇ ਪਿਆ ਕਾਫੀ, ਥੋੜਾ ਜਿਹਾ ਨਾ 15-20 ਮਿੰਟ ਲੇਟ ਇੱਦੋਂ ਤੁਰਨਾ ਚਾਹੀਦਾ ਸੀ ਸਾਨੂੰ ਪਰਚੀ ਤੋਂ। ਪਰ ਦੇਖੋ, ਸਕਦੀਪ ਵੀਰਾ ਕਹਿੰਦਾ ਰੱਬੇ ਰਾਖਾ ਹੁਣ ਤੂੰ ਆਉਣ ਦੇ, ਤੇ ਮੈਂ ਚੱਲਣ ਦੋ ਫਿਰ। ਵੈਸੇ ਮੇਰੀ ਥਿਊਰੀ ਇਹ ਆ ਵੀ ਆਪਣੇ 20 ਮਿੰਟ 'ਚ ਆਪਾਂ 1000 ਦਰਾਮ ਨਹੀਂ ਕਮਾ ਸਕਦੇ। ਮੈਂ ਵੇਟ ਹੀ ਕਰ ਲੈਂਦਾ ਹੁੰਦਾ, ਹਾਲਾਂਕਿ ਮੈਨੂੰ ਸਾਰੇ ਇਹ ਕਹਿੰਦੇ ਹੁੰਦੇ ਨੇ ਤੂੰ ਯਾਰ ਬਹੁਤ ਡਰਦਾ। ਮੈਂ ਸੱਚੀ ਡਰਦਾ ਭਰਾਵਾ। ਲਓ ਜੀ, ਆਹ ਕੱਟ ਚੋਂ ਰਾਈਟ ਮਾਰ ਕੇ ਫੇਰ ਆਪਾਂ ਪਹੁੰਚ ਜਾਣਾ ਅੱਗੇ ਆਪਣੇ ਇਸ਼ਾਰਿਆਂ 'ਚ ਫੇਰ ਮੁੜ ਕੇ। ਲਓ ਜੀ, ਆਪਾਂ ਰਾਈਟ ਕਰ ਲਿਆ ਉੱਥੋਂ। ਆਹ ਦੁਕਾਨ ਤੋਂ ਇੱਕ ਦਿਨ ਆਪਾਂ ਦਾਲਾਂ ਲੈ ਕੇ ਗਏ ਸੀ। ਲਾਸਟ ਵਾਲੇ ਇਸ਼ਾਰੇ ਆਪਣੇ। ਇਹ ਆਪਾਂ ਪਹੁੰਚ ਗਏ ਆ ਪਾਰਕਿੰਗ 'ਚ। ਰੰਗ ਬਰੰਗੀ ਦੁਨੀਆ।
ਆ ਜਿੰਮ ਆ ਜੀ ਇੱਥੇ ਦੀ ਚਾਰਜ। ਫਿਰ ਹੁਣ ਤੇਰਾ ਕੀ ਤੂੰ ਕੀ ਕਹਿਣਾ ਵੀ ਮੈਂ ਪਾਣੀ ਪੀ ਕੇ ਡੰਡ ਲਾ ਲਵਾਂ ਹੈ? ਮੇਰੀ ਤਾਂ ਸਲਾਹ ਸੀਗੀ ਕੁਛ ਲੈ ਚੱਲਦੇ ਆ ਖਾਣ ਨੂੰ। ਚਿਕਨ ਲੈਣਾ ਕਿਲੋ ਫਰਾਈ ਕਰੀ ਜਾਂਦੇ ਆ। ਜਿੰਨੇ ਬੰਦੇ ਘਰੇ ਬੈਠੇ ਆ ਨਾ ਹਜੇ ਪਹੁੰਚੇ ਨਹੀਂ ਮੈਨੂੰ ਲੱਗਦਾ ਉਹ ਹਨਾ। ਚਲੋ ਜੀ ਆਹ ਸਾਡਾ ਰਸਤਾ, ਇੱਥੋਂ ਅਸੀਂ ਰੋਜ਼ ਤੁਰ ਕੇ ਜਾਈਦਾ, ਰੋਜ਼ ਨਹੀਂ ਜਦੋਂ ਵੀ ਆਉਂਦੇ ਆ ਇੱਧਰ ਨੂੰ। ਪਹੁੰਚ ਗਏ ਜੀ ਘਰੇ ਅਸੀਂ ਅਖੀਰ ਨੂੰ, ਥੱਕ ਹਾਰ ਕੇ ਟਾਇਰ ਟੂਰ ਚੇਂਜ ਕਰਕੇ। ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਓਕੇ ਬਾਏ।